ਸੰਖੇਪ ਵਿੱਚ ਅਰਜ਼ ਕਰਾਂ, ਜਦ ਇਹ ਰੌਲਾ ਦੇਸ਼ ਵਿੱਚ ਹੁਣੇ ਪਿਛਲੇ ਸਾਲ ਗਾਲਬਨ 2 ਸਾਲ ਤੋਂ ਜ਼ਿਆਦਾ ਹੈ, ਤਾਂ ਇੱਕ ਸੱਜਣ ਉੱਪਰ ਮੇਰੇ ਕੋਲ ਦਿੱਲੀ ਆਇਆ, ਕਮਰੇ 'ਚ ਕਹਿਣ ਲੱਗਾ, ਗਿਆਨੀ ਜੀ ਮੈਂ ਤੁਹਾਨੂੰ ਕਈ ਦਿਨਾਂ ਤੋਂ ਸੁਣ ਰਿਹਾ ਔਰ ਮੈਂ ਇੰਨੀ ਗੱਲ ਸਪਸ਼ਟ ਰੂਪ ਵਿੱਚ ਕਹਿਣਾ ਕਿ ਜੋ ਤੀਰ ਤਲਵਾਰ ਚਲਾਉਣ ਦੀ ਗੱਲ ਕਰਦਾ ਹੈ ਤੇ ਪ੍ਰੇਰਨਾ ਵੀ ਦਿੰਦਾ ਹੈ, ਉਹ ਗੁਰੂ ਨਹੀਂ ਹੋ ਸਕਦਾ, ਉਹ ਸੰਤ ਨਹੀਂ ਹੈ। ਕਿਉਂਕਿ ਸੰਤ ਦਾ ਹਿਰਦਾ ਨਿਰਵੈਰ ਹੁੰਦਾ, ਸੰਤ ਦਾ ਹਿਰਦਾ ਬੜਾ ਕੋਮਲ ਹੁੰਦਾ, ਉਹ ਖੂਨ ਖਰਾਬਾ ਨਹੀਂ ਬਰਦਾਸ਼ਤ ਕਰ ਸਕਦਾ। ਤੇ ਜਿਹੜਾ ਸਿੱਧੇ ਹੀ ਤੀਰ ਤਲਵਾਰ ਦੀ ਗੱਲ ਕਰੇ, ਮਾਰਨ ਤੇ ਲੜਾਈ ਦੀ ਗੱਲ ਕਰੇ, ਅਸੀਂ ਮੰਨਦੇ ਹਾਂ ਉਹ ਮਹਾਰਾਣਾ ਪ੍ਰਤਾਪ ਦੀ ਤਰ੍ਹਾਂ, ਸ਼ਿਵਾਜੀ ਮਰੱਠਾ ਦੀ ਤਰ੍ਹਾਂ ਇੱਕ ਸੂਰਮਾ ਤੇ ਹੈ, ਅਵਤਾਰ ਨਹੀਂ। ਦਰਅਸਲ ਉਹ ਮਹਾਰਾਣਾ ਪ੍ਰਤਾਪ ਦਾ ਦਰਜਾ ਵੀ ਦੇਣ ਨੂੰ ਤਿਆਰ ਨਹੀਂ, ਪਰ ਮਜਬੂਰੀ 'ਚ ਇਤਨੀ ਗੱਲ ਕਹਿੰਦੇ ਨੇ, ਪਹਿਲੇ ਗੁਰਾਈ ਤੇ ਖੋਲੋ, ਅਵਤਾਰਪਣਾ ਤੇ ਖੋਲੋ, ਪਹਿਲੇ ਤੇ ਰਾਜੇ ਦੀ ਬਰਾਬਰੀ ਤੇ ਕਰ ਦਿਓ, ਫਿਰ ਦੇਖਾਂਗੇ ਉਸ ਤੋਂ ਵੀ ਥੱਲੇ ਨਾ। ਇਸ ਤਰ੍ਹਾਂ ਦੀਆਂ ਵਿਚਾਰਾਂ, ਔਰ ਇਹ ਲਿਖਤੀ ਰੂਪ ਵਿੱਚ ਵੀ ਨੇ, ਬੋਲ ਕੇ ਵੀ ਥਾਂ ਥਾਂ ਕੌਮ ਸਾਡੀ ਸੁੱਤੀ ਪਈ। ਅਸੀਂ ਗੁਰਦੁਆਰੇ ਬਹੁਤ ਵੱਡੇ ਬਣਾ ਦਿੰਦੇ, ਬਹੁਤ ਕੁਝ ਖਰਚ ਕਰ ਦਿੰਦੇ, ਗੁਰੂ ਦੀ ਗੱਲ ਲੋਕਾਂ ਦੇ ਕੰਨਾਂ ਤੱਕ ਪਹੁੰਚ ਸਕੇ ਐਸਾ ਕੁਝ ਵੀ ਨਹੀਂ ਕਰੋ। ਔਰ ਇਹ ਐਸਾ ਨਹੀਂ ਕਿ ਵਿਦੇਸ਼ਾਂ 'ਚ, ਆਪਣੇ ਦੇਸ਼ 'ਚ ਵੀ ਕਮੀ ਹੈ ਇਸ ਗੱਲ ਦੀ। ਜੇ ਗੁਰੂ ਦੀ ਗੱਲ ਜਗਤ ਦੇ ਕੰਨਾਂ ਤੱਕ ਪਹੁੰਚਾਈ ਹੁੰਦੀ ਤਾਂ ਮੇਰੇ ਖਿਆਲ ਵਿੱਚ ਬਾਕੀਆਂ ਨੂੰ ਇਹ ਕਹਿਣ ਦੀ ਜ਼ਰੂਰਤ ਨਾ ਹੁੰਦੀ, ਹਿੰਮਤ ਨਾ ਹੁੰਦੀ। ਤਾਂ ਮੁਖਤਸਰ ਮੈਂ ਅਰਜ਼ ਕਰਾਂ, ਉਹ ਸਨਾਤਨੀ ਵਿਚਾਰਾਂ ਦਾ ਮਾਲਕ ਸੀ। ਮੈਂ ਉਹਨੂੰ ਕੋਲ ਬਿਠਾਇਆ, ਮੈਂ ਕਿ ਜਿਵੇਂ ਤੂੰ ਖੁੱਲੀ ਗੱਲ ਮੇਰੇ ਨਾਲ ਕੀਤੀ ਹੈ, ਇਸੇ ਤਰੀਕੇ ਨਾਲ ਤੈਨੂੰ ਖੁੱਲੀ ਗੱਲ ਸੁਣਨੀ ਪਏਗੀ। ਮੈਂ ਕਿ ਤੇਰਾ ਇਹ ਪੱਕਾ ਨਿਸ਼ਚਾ ਹੈ ਕਿ ਜਿਹੜਾ ਤੀਰ ਤਲਵਾਰ ਦੀ ਗੱਲ ਕਰੇ ਉਹ ਗੁਰੂ ਨਹੀਂ, ਉਹ ਸੰਤ ਨਹੀਂ, ਅਵਤਾਰ ਨਹੀਂ? ਕਹਿੰਦਾ ਹਾਂ ਬਿਲਕੁਲ। ਜੋ ਤੀਰ ਤਲਵਾਰ ਦੀ ਗੱਲ ਕਰੇ, ਕਹਿੰਦਾ ਮੈਂ ਸਨਮਾਨ ਕਰਦਾ ਉਸਦਾ, ਇੱਕ ਚੰਗਾ ਸਿਪਾਹੀ ਹੋਵੇ, ਇੱਕ ਚੰਗਾ ਬਹਾਦਰ ਹੋਵੇ, ਚੰਗਾ ਸੂਰਮਾ ਹੋਵੇਗਾ, ਨਿੰਦਾ ਨਹੀਂ ਕਰਦਾ ਮੈਂ। ਕਹਿੰਦਾ ਮੈਂ ਉਸਦੀ ਉਪਮਾ ਕਰਾਂਗਾ, ਪਰ ਉਹਨੂੰ ਗੁਰੂ ਨਹੀਂ ਕਹਾਂ, ਉਹਨੂੰ ਸੰਤ ਨਹੀਂ ਕਹਿ ਸਕਦਾ, ਉਹਨੂੰ ਅਵਤਾਰ ਨਹੀਂ ਕਹਿ ਸਕਦਾ। ਤੇ ਮੈਂ ਕਿਹਾ ਮਿੱਤਰਾ, ਮੈਂ ਤੇਰੇ ਵਿਚਾਰ ਕੁਝ ਪੁਸਤਕਾਂ 'ਚ ਦੇਖੇ ਨੇ, ਤੇਰਾ ਇਸ਼ਟ ਹੈ ਰਾਮ, ਪਰ ਤੂੰ ਦੱਸ ਸਕਦਾ ਹੈ ਕਿ ਰਾਮ ਨੇ ਰਾਵਣ ਨੂੰ ਵਿਚਾਰਾਂ ਨਾਲ ਜਿੱਤਿਆ ਸੀ, ਗਿਆਨ ਨਾਲ ਜਿੱਤ ਰਿਹਾ ਸੀ, ਸ਼ਾਸਤਰ ਨਾਲ ਜਿੱਤਿਆ ਸੀ, ਖਿਮਾ ਨਾਲ ਜਿੱਤਿਆ ਸੀ? ਕਿਆ ਸਿੱਧ ਕਰ ਸਕਦਾ? ਕਿਉਂਕਿ ਬਾਰ-ਬਾਰ ਕਹਿੰਦਾ ਸੀ ਜਿਹੜਾ ਅਵਤਾਰ ਹੁੰਦਾ ਉਹਦੇ ਵਿਚਾਰ ਇਤਨੇ ਉੱਚੇ ਹੁੰਦੇ ਨੇ, ਉਹ ਵਿਚਾਰਾਂ ਨਾਲ ਹੀ ਜਿੱਤ ਲੈਂਦਾ, ਤਲਵਾਰ ਦੀ ਲੋੜ ਹੀ ਨਹੀਂ। ਅਵਤਾਰ ਇਤਨਾ ਮਹਾਨ ਹੁੰਦਾ ਹੈ, ਉਹ ਗਿਆਨ ਨਾਲ ਹੀ ਕਾਇਲ ਕਰ ਲੈਂਦਾ, ਤੋਪ ਤਲਵਾਰ ਦੀ ਲੋੜ ਹੀ ਨਹੀਂ ਪੈਂਦੀ। ਤੇ ਮੈਂ ਕਿਹਾ ਰਾਮ ਦੀ ਇਹ ਦਸ਼ਾ ਕਿਉਂ ਬਣੀ, ਉਹਨੂੰ ਤਲਵਾਰ ਤੇ ਤੀਰ ਦੀ ਕਿਉਂ ਲੋੜ ਪੈ ਗਈ? ਸਪਸ਼ਟ ਕਰੋ ਇਸ ਗੱਲ ਨੂੰ। ਮੈਂ ਜਾਂ ਤੇ ਕਹਿ ਦੋ ਕਿ ਰਾਵਣ ਗਿਆਨ ਨਾਲ ਮਰਿਆ ਸੀ, ਸ਼ਾਂਤੀ ਨਾਲ ਮਰ ਗਿਆ ਸੀ, ਵਿਚਾਰ ਨਾਲ ਮਰਿਆ ਸੀ, ਐਸੀ ਗੱਲ ਤੇ ਹੈ ਨਹੀਂ। ਲੜਾਈ ਹੋਈ, ਬਹੁਤ ਵੱਡਾ ਯੁੱਧ ਹੋਇਆ, ਤੇ ਮੈਂ ਕਿ ਕੁਝ ਤੁਸੀਂ ਸਿੱਧ ਕਰ ਸਕਦੇ ਹੋ ਕਿ ਸ੍ਰੀ ਕ੍ਰਿਸ਼ਨ ਨੇ ਦੁਰਯੋਧਨ ਨੂੰ ਗਿਆਨ ਨਾਲ ਮਾਰਿਆ ਸੀ, ਵਿਚਾਰ ਨਾਲ ਮਾਰਿਆ ਸੀ, ਸ਼ਾਂਤੀ ਨਾਲ ਮਾਰਿਆ ਸੀ? ਕਤਈ ਨਹੀਂ। ਤਲਵਾਰ, ਸੁਦਰਸ਼ਨ ਚੱਕਰ, ਸ਼ਸਤਰ ਦੀ ਗੱਲ ਹੋਈ, ਉਹ ਸ਼ਸਤਰ ਉਠਾ ਕੇ ਅਵਤਾਰ ਹੋ ਸਕਦੇ ਨੇ, ਤੇ ਗੁਰੂ ਗੋਬਿੰਦ ਸਿੰਘ ਜੀ ਸ਼ਸਤਰ ਚੁੱਕ ਲੈਣ, ਉਹ ਤੁਹਾਡੀ ਦ੍ਰਿਸ਼ਟੀ 'ਚ ਅਵਤਾਰ ਨਹੀਂ। ਜਾਂ ਤੇ ਅਗਿਆਨਤਾ ਹੈ ਤੁਹਾਡੀ, ਜਾਂ ਤੁਹਾਡਾ ਤਸਵੁਪਣਾ ਹੈ, ਤੰਗ ਦੇ ਲਈ। ਇਹਨਾਂ ਦੋਵਾਂ 'ਚ ਇੱਕ ਗੱਲ ਜ਼ਰੂਰ ਹੈ, ਜੇ ਅਗਿਆਨਤਾ ਹੈ ਤਾਂ ਫਿਰ ਕਾਬਲੇ ਮੁਆਫ ਹੈ ਤੁਸੀਂ, ਤੇ ਜੇ ਤਸਵ ਹੈ ਤਾਂ ਫਿਰ ਫਿਟਕਾਰ ਹੈ, ਲਾਨਤ ਹੈ ਕਿ ਐਸੇ ਮਹਾਂਪੁਰਸ਼ ਦੀ ਕਰਨੀ ਦੇ ਉੱਤੇ ਸ਼ੱਕ ਕਰੋ ਔਰ ਉਹਨੂੰ ਨਿਖੇਧ ਜ਼ਾਹਿਰ ਕਰਨ ਦੀ ਕੋਸ਼ਿਸ਼ ਕਰੋ, ਜਿਸ ਨੇ ਦੇਸ਼ ਵਾਸੀਆਂ ਵਾਸਤੇ ਇੱਕ ਮਹਾਨ ਕੰਮ ਕੀਤਾ, ਬੜਾ ਉੱਚਾ ਕੰਮ ਕੀਤਾ। ਕਵੀ ਤੁਲਸੀ ਦੇ ਕੁਝ ਬੋਲ ਉਸ ਵਕਤ ਮੈਨੂੰ ਚੇਤੇ ਆਇਆ, ਨਾ ਉਸਦੇ ਸਾਹਮਣੇ ਰੱਖੋ। ਮੈਂ ਕਿ ਤੈਨੂੰ ਪਤਾ ਹੋਣਾ ਚਾਹੀਦਾ ਹੈ
ਕਿ ਜਿਸ ਰਾਮ ਨੂੰ ਇਸ਼ਕ ਆਪਣੇ ਵਿਚਾਰਾਂ ਤੇ ਆਪਣੇ ਲਿਖਤ ਦੇ ਰਾਹੀਂ ਪ੍ਰਚਾਰ ਦੇ ਰਾਹੀਂ ਹਿੰਦੁਸਤਾਨ ਵਿੱਚ ਪ੍ਰਗਟਾਇਆ ਹੈ, ਰਾਮ ਨੂੰ ਅਵਤਾਰ ਦੇ ਰੂਪ ਵਿੱਚ, ਉਸ ਤੁਲਸੀ ਦੇ ਕੁਝ ਬੋਲ। ਰਾਮਾਇਣ ਦੀ ਇਹ ਕਥਾ ਹੈ, ਰਾਮ ਦੇ ਜੀਵਨ ਵਿੱਚ ਇਹ ਘਟੀ। ਸੁਗਰੀਵ ਤੇ ਬਾਲੀ ਦੋ ਭਰਾ ਸਨ। ਬਾਲੀ ਨੇ ਆਪਣੇ ਛੋਟੇ ਭਰਾ ਸੁਗਰੀਵ ਦੀ ਪਤਨੀ ਤਾਰਾ ਜਬਰਨ ਆਪਣੇ ਕੋਲ ਰੱਖ ਲਈ। ਸੁਗਰੀਵ ਨੇ ਹੱਥਾ ਕਮਜ਼ੋਰ ਚਲਾ ਗਿਆ ਰਾਮ ਕੋਲ, ਕਹਿੰਦਾ ਭਗਵਾਨ ਮੇਰੀ ਮਦਦ ਕਰੋ, ਮੇਰੇ ਨਾਲ ਅਨਿਆਇ ਹੈ, ਮੇਰੇ ਤੇ ਜ਼ੁਲਮ ਹੋਇਆ। ਕਹਿੰਦੇ ਇਤਨੀ ਗੱਲ ਸੁਣ ਕੇ ਰਾਮ ਆਪੇ ਤੁਮਾਰ ਹੋ ਗਏ ਕਿ ਇਤਨਾ ਅਨਿਆਇ ਕੀਤਾ ਤੇਰੇ ਨਾਲ ਵੱਡੇ ਭਰਾ ਨੇ। ਅੱਛਾ ਉਸ ਦੁੱਖ ਨੂੰ ਮੈਂ ਜ਼ਮੀਨ ਤੇ ਨਹੀਂ ਰਹਿਣ। ਕਹਿੰਦਾ ਦਰਖਤਾਂ ਦੀ ਓਟ ਦੇ ਛੁਪ ਕੇ ਬਾਣ ਮਾਰਿਆ। ਬਾਲੀ ਨੂੰ ਲੱਗਿਆ, ਬਾਲੀ ਤੜਪਦਾ ਹੋਇਆ ਜ਼ਮੀਨ ਤੇ ਗਿਰਿਆ, ਪਰ ਉਸਨੇ ਵੇਖ ਲਿਆ ਕਿ ਮੈਨੂੰ ਮਾਰਨ ਵਾਲਾ ਕੌਣ ਹੈ। ਬੋਲ ਪਿਆ, ਰਾਮ ਛੁਪਣ ਦੀ ਲੋੜ ਨਹੀਂ, ਮੈਂ ਵੇਖਿਆ ਹੈ, ਮੈਨੂੰ ਮਾਰਨ ਵਾਲਾ ਸੁਗਰੀਵ ਨਹੀਂ ਬਲਕਿ ਤੁਸੀਂ। ਸ਼੍ਰੀ ਰਾਮ ਸਾਹਮਣੇ ਆ ਗਏ, ਕਹਿਣ ਲੱਗੇ ਹਾਂ ਮੈਂ ਮਾਰਿਆ। ਬਾਲੀ ਕਹਿੰਦਾ ਮੈਂ ਤੇ ਸੁਣਿਆ ਤੁਸੀਂ ਅਵਤਾਰੀ ਪੁਰਸ਼, ਰਿਸ਼ੀ ਵਿਸ਼ਿਸ਼ਟ ਦੇ ਚੇਲੇ ਹੋ, ਸੰਤ ਹੋ, ਭਗਤ ਹੋ, ਤੇ ਤੁਸੀਂ ਤੀਰ ਚਲਾਇਆ ਔਰ ਮੈਨੂੰ ਮਾਰ ਛੱਡਿਆ, ਇੰਨਾ ਵੱਡਾ ਜ਼ੁਲਮ ਕੀਤਾ। ਰਾਮ ਕਹਿੰਦੇ ਨਹੀਂ ਪੁਰਖਾ, ਤੈਨੂੰ ਮਾਰ ਕੇ ਤੇ ਮੈਂ ਪੁੰਨ ਖਟਿਆ ਬਹੁਤ ਵੱਡਾ, ਤੈਨੂੰ ਮਾਰ ਕੇ ਮੈਂ ਸਵਾਬ ਦਾ ਕੰਮ ਕੀਤਾ, ਧਰਮ ਦਾ ਕੰਮ ਕੀਤਾ। ਬਾਲੀ ਕਹਿੰਦਾ ਭਗਵਾਨ ਬੰਦੇ ਨੂੰ ਮਾਰਨਾ ਕਿਆ ਧਰਮ ਹੈ? ਰਾਮ ਕਹਿੰਦੇ ਨਹੀਂ, ਬੰਦੇ ਨੂੰ ਮਾਰਨਾ ਤੇ ਅਧਰਮ ਹੈ, ਪਰ ਤੇਰੇ ਵਰਗੇ ਬੰਦੇ ਨੂੰ ਮਾਰ ਦੇਣਾ ਧਰਮ ਹੈ, ਤੇਰੇ ਵਰਗੇ ਬੰਦੇ ਨੂੰ ਮਾਰ ਦੇਣਾ ਪੁੰਨ ਹੈ, ਸਵਾਬ ਹੈ। ਤੋ ਰਾਮ ਦੇ ਬੋਲਾਂ ਨੂੰ ਕਵੀ ਤੁਲਸੀ ਆਪਣੀ ਕਵਿਤਾ 'ਚ ਪੇਸ਼ ਕਰਦੇ। ਅਨਜ ਬਧੂ ਭਗਨੇ ਸੁਤ ਨਾਰੀ, ਹੇ ਸਖ ਇਹ ਕੰਨਿਆ ਸਮਚਾਰੀ। ਅਨਜ ਬਧੂ ਛੋਟੇ ਭਰਾ ਦੀ ਇਸਤਰੀ, ਭਗਨੀ ਭੈਣ, ਸੁਤ ਨਾਰੀ ਪੁੱਤਰ ਦੀ ਨਾਰੀ ਨੂੰ, ਅਨਜ ਬਧੂ ਭਗਨੀ ਸੁਤ ਨਾਰੀ, ਹੇ ਸਠ ਇਹ ਕੰਨਿਆ ਸਮਚਾਰੀ। ਹੇ ਸਠ ਹੈ ਮੂਰਖ ਗੱਲ ਸੁਣ, ਕੰਨਿਆ ਨੂੰ ਭੈਣ ਔਰ ਛੋਟੇ ਭਰਾ ਦੀ ਇਸਤਰੀ, ਇਹ ਚਾਰੋਂ ਹੀ ਕੰਨਿਆਂ ਦੇ ਸਮਾਨ, ਇਹ ਚਾਰੋਂ ਹੀ ਬਚੀਨ ਨੇ। ਅਨਜ ਬਧੂ ਭਗਨੀ ਸੁਤ ਨਾਰੀ, ਹੇ ਸਠ ਇਹ ਕੰਨਿਆ ਸਮਚਾਰੀ। ਸਿਰਫ ਕੰਨਿਆ ਹੀ ਕੰਨਿਆ ਨਹੀਂ ਬਲਕਿ ਨੂੰ ਵੀ ਕੰਨਿਆ। ਛੋਟੇ ਭਰਾ ਦੀ ਜਿਹੜੀ ਪਤਨੀ ਹੈ ਉਹ ਵੀ ਕੰਨਿਆ, ਉਹਨੂੰ ਵੀ ਕੰਨਿਆ ਦਾ ਦਰਜਾ ਦੇਣਾ ਚਾਹੀਦਾ। ਅਨਜ ਬਧੂ ਭਗਨੀ ਸੁਤ ਨਾਰੀ, ਹੇ ਸਚ ਇਹ ਕੰਨਿਆ ਸਮਚਾਰੀ। ਤਾਹੇ ਕੁਦ੍ਰਿਸ਼ਟ ਬਿਲੋਕੇ ਜੋਈ, ਤਾਹੇ ਬਧੇ ਕਛ ਪਾਪ ਨਾ ਹੋ। ਇਹਨਾਂ ਚਾਰਾਂ ਨੂੰ ਜਿਹੜਾ ਭੈੜੀ ਦ੍ਰਿਸ਼ਟੀ ਨਾਲ ਵੇਖੇ, ਰਾਮ ਕਹਿੰਦੇ ਅਗਰ ਮੈਂ ਮਾਰ ਦਿਆਂ ਮੈਨੂੰ ਕੋਈ ਪਾਪ ਨਹੀਂ, ਮੈਂ ਪੁੰਨ ਖੱਟਿਆ, ਮੈਂ ਧਰਮ ਦਾ ਕੰਮ ਕੀਤਾ। ਤੂੰ ਕਹਿ ਪਿਆ ਕਿ ਮੈਂ ਪਾਪ ਕੀਤਾ ਹੈ, ਪਰਮਾਤਮਾ ਦੀ ਦ੍ਰਿਸ਼ਟੀ 'ਚ ਮੈਂ ਕੋਈ ਪਾਪ ਨਹੀਂ, ਮੈਂ ਮਨੁੱਖਤਾ ਦੇ ਰਸਤੇ 'ਚ ਰੋੜਾ ਹਟਾਇਆ। ਕਮਾਲ ਦੀ ਗੱਲ, ਇੱਕ ਵੱਡਾ ਭਰਾ ਛੋਟੇ ਭਰਾ ਦੀ ਪਤਨੀ ਰੱਖ ਲਏ ਤੇ ਰਾਮ ਉਸ ਨੂੰ ਮਾਰ ਦੇਣ ਤੇ ਭਾਰਤ ਵਾਸੀ ਕਹਿਣ ਸਵਾਬ ਦਾ ਕੰਮ ਹੈ, ਤੁਲਸੀ ਵੀ ਕਹੇ ਸਵਾਬ ਦਾ ਕੰਮ ਹੈ। ਤੇ ਜਦ ਹਿੰਦੁਸਤਾਨ ਦੀਆਂ ਬੱਚੀਆਂ ਗਜ਼ਨੀ ਦੇ ਬਾਜ਼ਾਰ ਵਿੱਚ ਟਕਵੇ ਟਕਟ ਵਿਕਦੀਆਂ ਸਨ, ਉਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਤਲਵਾਰ ਚੁੱਕ ਲਈ ਤੇ ਤੁਸੀਂ ਆਖੋ ਗੁਰੂ ਹੀ ਨਹੀਂ, ਉਹ ਅਵਤਾਰ ਹੀ ਨਹੀਂ ਹੈ। ਅਹਿਸਾਨ ਫਰਾਮੋਸ਼ੀ ਦੀ ਇੰਤਹਾ, ਅਹਿਸਾਨ ਫਰਾਮੋਸ਼ੀ ਦੀ ਹੱਦ ਹੋ ਗਈ। ਇਹ ਵਿਚਾਰ ਸੁਣਾਉਂਦੇ ਆਇਆ ਮੈਨੂੰ ਆਪਣਾ ਇੱਕ ਬਚਪਨਾ ਯਾਦ ਆਇਆ। ਮੈਂ ਖਾਲਸਾ ਸਕੂਲ ਦਾ ਵਿਦਿਆਰਥੀ ਸੀ ਤੇ ਉੱਥੇ ਸਾਡੇ ਇੱਕ ਗਿਆਨੀ ਟੀਚਰ ਸਨ, ਸਾਨੂੰ ਗੁਰਬਾਣੀ ਦਾ ਪਾਠ ਸਿਖਾਉਂਦੇ ਸਨ, ਗਿਆਨੀ ਹਰੀ ਸਿੰਘ ਜੀ, ਚੰਗੀ ਤਰ੍ਹਾਂ ਮੈਨੂੰ ਯਾਦ ਆ। ਪਾਠ ਪੜ੍ਹਾਉਂਦੇ ਹੋਇਆ ਉਹਨਾਂ ਨੇ ਇੱਕ ਦਿਨ ਆਪਣੀ ਆਪ ਬੀਤੀ ਸੁਣਾਈ। ਫਰੰਟੀਅਰ ਦੇ ਇਲਾਕੇ ਡਿਸਟ੍ਰਿਕਟ ਬੰਨੂ ਤੋਂ ਥੋੜੀ ਜਿਹੀ ਦੂਰੀ ਤੇ ਇੱਕ ਪਾੜਾ ਚਨਾਰ ਦਾ ਇਲਾਕਾ ਹੈ। ਲੋਕੀ ਅਕਸਰ ਗਰਮੀਆਂ ਦੇ ਦਿਨਾਂ 'ਚ ਉੱਥੇ ਜਾਂਦੇ ਸੀ, ਠੰਡਾ ਇਲਾਕਾ ਹੋਣ।
ਗਿਆਨੀ ਹਰੀ ਸਿੰਘ ਜੀ ਕਹਿੰਦਾ ਮੈਂ ਵੀ ਚਲਾ ਗਿਆ ਗਰਮੀਆਂ ਦੀ ਛੁੱਟੀਆਂ 2 ਮਹੀਨੇ ਦੀਆਂ ਛੁੱਟੀਆਂ। ਝੀਲ ਸਰੋਵਰ ਵਗਦੇ ਹੋਏ ਝਰਨੇ ਉੱਤੇ ਆਮ ਹੈ। ਕਹਿੰਦੇ ਨੇ ਇੱਕ ਸੱਜਣ ਤੇ ਉਸਦਾ ਛੋਟਾ ਜਿਹਾ ਬੱਚਾ ਕਿਸੇ ਸਰੋਵਰ ਵਿੱਚ ਨਹਾ ਰਹੇ ਸੀ। ਨਹਾਉਂਦਿਆਂ ਨਹਾਉਂਦਿਆਂ ਬੱਚਾ ਕਿਧਰੇ ਗਹਿਰੇ ਪਾਣੀ 'ਚ ਚਲਾ ਗਿਆ, ਡੁੱਬਣ ਲੱਗਾ ਤੇ ਪਿਓ ਨੇ ਸ਼ੋਰ ਮਚਾਇਆ ਵੀ ਬਚਾਓ ਮੇਰੇ ਬੱਚੇ ਨੂੰ, ਬੱਚਾ ਗਿਆ, ਆਪ ਤੈਰਨਾ ਜਾਣਦਾ ਨਹੀਂ ਸੀ। ਦੂਰੋਂ ਕੋਈ ਗਾਲਬਨ ਚੀਨੀ ਨਸਲ ਦਾ ਸਿਆਹ ਟੂਰਿਸਟ ਉੱਤੇ ਘੁੰਮ ਰਿਹਾ ਸੀ। ਕੈਮਰਾ ਉਸਦੇ ਕੋਲ ਫੋਟੋਆਂ ਲੈ ਰਿਹਾ ਸੀ। ਉਹਨੇ ਦੇਖਿਆ ਬੱਚਾ ਡੁੱਬਿਆ ਔਰ ਡੁੱਬਣ ਲੱਗਾ। ਉਹਨੇ ਭੱਜ ਕੇ ਛਾਲ ਮਾਰ ਤੇ ਡੁੱਬਦੇ ਹੋਏ ਬੱਚੇ ਨੂੰ ਕੱਢ ਲਿਆ। ਪਿਓ ਨੇ ਆਪਣੇ ਬੱਚੇ ਨੂੰ ਗਲ ਨਾਲ ਲਾਇਆ, ਛੇਤੀ ਛੇਤੀ ਉਹਨੂੰ ਕੱਪੜੇ ਪਵਾ ਕੇ ਚੱਲ ਗਿਆ। ਗਿਆਨੀ ਹਰੀ ਸਿੰਘ ਕਹਿੰਦੇ ਨੇ ਇਹ ਕ੍ਰਿਸ਼ਮਾ, ਇਹ ਗੱਲ, ਇਹ ਪਰਉਪਕਾਰ ਦਾ ਉਹ ਦ੍ਰਿਸ਼ ਉਸ ਸਿਆਹ ਦਾ ਮੈਂ ਆਪਣੀ ਅੱਖਾਂ ਨਾਲ ਵੇਖਿਆ। ਪਰ ਉਹਦੇ ਚਿਹਰੇ ਤੇ ਪਰੇਸ਼ਾਨੀ ਬੜੀ ਸੀ। ਇੰਨਾ ਪੁੰਨ ਦਾ ਕੰਮ ਕਰਕੇ ਬੇਚੈਨ ਹੋ ਗਿਆ ਸੀ। ਕੱਪੜੇ ਉਸਦੇ ਭਿੱਜ ਗਏ ਔਰ ਕੁਛ ਵੀ ਉਸਨੇ ਦੇਰੀ ਨਹੀਂ ਕੀਤੀ। ਗਿਆਨੀ ਹਰੀ ਸਿੰਘ ਕਹਿੰਦੇ ਮੈਂ ਜਦ ਜਾ ਕੇ ਪੁੱਛਿਆ ਵੀ ਤੂੰ ਇਤਨਾ ਵੱਡਾ ਕੰਮ ਕੀਤਾ ਤੇ ਤੈਨੂੰ ਖੁਸ਼ ਹੋਣਾ ਚਾਹੀਦਾ, ਤੂੰ ਮੁਰਝਾ ਗਏ, ਤੂੰ ਬੇਚੈਨ ਹੋ ਗਏ, ਪਰੇਸ਼ਾਨ ਹੋ ਗਏ, ਗੱਲ ਕੀ ਹੈ? ਉਹ ਆਖਣ ਲੱਗਾ ਸਾਡੇ ਦੇਸ਼ ਦੀ ਸਭਿਅਤਾ ਹੈ ਕਿ ਕਿਸੇ ਦਾ ਡਿੱਗਿਆ ਹੋਇਆ ਰੁਮਾਲ ਵੀ ਚੁੱਕ ਕੇ ਦੇ ਦਈਏ, ਉਹ ਥੈਂਕਸ ਜ਼ਰੂਰ ਕਰਦਾ, ਧੰਨਵਾਦ ਕਰਦਾ। ਤੇ ਮੈਂ ਇਤਨੇ ਗਹਿਰੇ ਪਾਣੀ ਆਪਣੀ ਜ਼ਿੰਦਗੀ ਨੂੰ ਹਥੇਲੀ ਤੇ ਰੱਖ ਇਹਦੇ ਬੱਚੇ ਨੂੰ ਕੱਢ ਕੇ ਲਿਆਇਆ। ਉਹਨੇ ਮੇਰੀ ਤਰਫ ਵੇਖਿਆ ਤੱਕ ਵੀ ਨਹੀਂ, ਆਪਣੇ ਬੱਚੇ ਦੀ ਬਾਂਹ ਪਕੜ ਕੇ ਚਲਾ ਗਿਆ। ਮੇਰਾ ਸ਼ੁਕਰੀਆ ਹੀ, ਧੰਨਵਾਦ ਵੀ ਨਹੀਂ। ਗਿਆਨੀ ਹਰੀ ਸਿੰਘ ਕਹਿੰਦੇ ਨੇ ਕਿ ਮੈਂ ਜਵਾਬ ਦਿੱਤਾ ਵੀ ਤੂੰ ਇੱਕ ਡੁੱਬਦਾ ਹੋਇਆ ਬੱਚਾ ਬਚਾਇਆ, ਬਦਲੇ ਵਿੱਚ ਤੇਰਾ ਧੰਨਵਾਦ ਨਹੀਂ ਹੋਇਆ ਤੇ ਤੂੰ ਦੁਖੀ ਹੈ, ਬੇਚੈਨ ਹੈ। ਪਰ ਇਹ ਉਹ ਕੌਮ ਹੈ ਜਿਸਨੇ ਉਹਨਾਂ ਦਾ ਵੀ ਧੰਨਵਾਦ ਨਹੀਂ ਕੀਤਾ, ਜਿਸਨੇ ਇਹਨਾਂ ਦੇ ਬੱਚੇ ਬਚਾਉਣ ਦੀ ਖਾਤਰ ਆਪਣੇ ਬੱਚੇ ਖਵਾ ਦਿੱਤੇ ਸਨ। ਇਹਨਾਂ ਦਾ ਧਰਮ ਬਚਾਉਣ ਦੀ ਖਾਤਰ ਆਪਣਾ ਪਿਤਾ ਸ਼ਹੀਦ ਕਰਾ ਦਿੱਤਾ ਸੀ। ਇਹਨਾਂ ਨੇ ਉਸ ਦਾ ਧੰਨਵਾਦ ਨਹੀਂ ਕੀਤਾ, ਤੇਰਾ ਕੀ ਖਾਕ ਕਰਨਗੇ? ਅਹਿਸਾਨ ਪਰਾਮੋਸ਼ੀ ਦੀ ਇੰਤਹਾ ਹੈ। ਦਿੱਲੀ ਦੇ ਚਾਂਦਨੀ ਚੌਂਕ ਵਿੱਚ ਕੋਈ ਆਪਣਾ ਖੂਨ ਨਾ ਡੋਲਦਾ, ਹਿੰਦੁਸਤਾਨੀਆਂ ਦੇ ਮੱਥੇ ਦਾ ਤਿਲਕ ਨਹੀਂ ਬਣਨਾ ਸੀ। ਕੋਈ ਚਲਦੇ ਹੋਏ ਸਵਾਸਾਂ ਦੀ ਡੋਰੀ ਨਾ ਤੋੜਦਾ, ਜਨੇਊ ਨਹੀਂ ਬਣਨਾ ਸੀ। ਪਰ ਕੌਣ ਮੰਨੇ? ਮੈਂ ਦਿੱਲੀ ਦੇ ਗਾਂਧੀ ਗਰਾਊਂਡ ਵਿੱਚ ਸਪਸ਼ਟ ਰੂਪ ਵਿੱਚ ਕਿ ਗੁਰਪੁਰਬ ਸਾਨੂੰ ਨਹੀਂ ਮਨਾਉਣਾ ਚਾਹੀਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਗੁਰਪੁਰਬ। ਇਹ ਉਹ ਮਨਾਉਣ ਜਿਨ੍ਹਾਂ ਦੇ ਮੱਥੇ ਤੇ ਤਿਲਕ ਹੈ, ਜਿਨ੍ਹਾਂ ਨੇ ਜਨੇਊ ਪਾ ਕੇ ਰੱਖਿਆ, ਅਸੀਂ ਸਹਿਯੋਗੀ ਬਣੀਏ। ਮਨਾਉਣ ਉਹ ਕਿਉਂ ਕਿ ਇਤਨਾ ਵੱਡਾ ਜਿਹੜਾ ਸਾਕਾ ਹੋਇਆ ਤੇ ਤਿਲਕ ਜੰਜੂਰਾ ਥਾ ਪ੍ਰਭ ਕਾਂਕਾ, ਕਿਨੂੰ ਬੜੋ ਕਲੂ ਮੈਂ ਸਾਕਾ। ਕਿਸ ਨੇ ਆਪਣੇ ਪ੍ਰਾਣ ਦਿੱਤੇ, ਕਿਸ ਨੇ ਆਪਣਾ ਖੂਨ ਡੋਲਿਆ, ਮੱਥੇ ਦਾ ਤਿਲਕ ਬਣਿਆ, ਗਲੇ ਦਾ ਜਨੇਊ ਬਣਿਆ। ਉਹਨਾਂ ਨੂੰ ਪਤਾ ਹੀ ਨਾ ਹੋਵੇ ਕਿ ਅੱਜ ਦੇ ਦਿਨ ਸਾਕਾ ਕੀ ਘਟਿਆ ਇਸ ਚਾਂਦਨੀ ਚੌਂਕ ਵਿੱਚ। ਅਹਿਸਾਨ ਪਰਾਮੋਸ਼ੀ ਦੀ ਇੰਤਹਾ ਨਹੀਂ ਜਾ, ਔਰ ਬਦਲੇ ਦੇ ਉਸ ਇਸ ਅਹਿਸਾਨ ਨੂੰ ਕਰੀਬਨ ਮੈਂ ਦੇਖਦਾ ਮਿਟਾਉਣ ਦੀ ਹੀ ਕੋਸ਼ਿਸ਼ ਕੀਤੀ ਜਾਂਦੀ। ਇੱਥੇ ਦਾਦ ਦੇਣੀ ਪੈਗੀ ਕੁਝ ਲੇਖਕਾਂ ਨੂੰ, ਖਾਸ ਕਰਕੇ ਲਾਲਾ ਦੌਲਤ ਰਾਏ। ਆਰੀਆ ਸਮਾਜ ਦਾ ਇਹ ਉੱਘਾ ਪ੍ਰਚਾਰਕ ਸੀ ਤੇ 1906 ਦੇ ਵਿੱਚ ਲਾਹੌਰ ਵਿੱਚ ਇਸਨੇ ਇੱਕ ਕਿਤਾਬ ਲਿਖੀ ਸੀ। ਉਸਨੇ ਬੜਾ ਤਹਿਲਕਾ ਮਚਾਇਆ ਸੀ। ਇਹ ਫਿਰ ਦੁਬਾਰਾ ਛਪੀ ਸੀ 300 ਸਾਲਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਦੇ ਦਿੱਲੀ 'ਚ ਛਪੀ ਸੀ। ਦਿੱਲੀ ਦੀ ਸੰਸਥਾਵਾਂ ਨੇ ਮਿਲ ਕੇ ਫਿਰ ਕੋਸ਼ਿਸ਼ ਕੀਤੀ ਕਿ ਛਪਣੀ ਚਾਹੀਦੀ। ਉਸ ਕਿਤਾਬ ਵਿੱਚ ਲਾਲਾ ਦੌਲਤ ਰਾਏ ਨੇ ਕਮਾਲ ਕਰ ਦਿੱਤਾ ਹੈ। ਉਹ ਕਹਿੰਦਾ ਰੂਹੇ ਜ਼ਮੀਨ ਦੇ ਤੇ ਅਗਰ ਕੋਈ ਅਵਤਾਰ ਆਇਆ ਹੈ ਤਾਂ ਸਿਰਫ ਗੁਰੂ ਗੋਬਿੰਦ ਹੈ। ਕਹਿੰਦਾ ਮੈਂ ਹਾਂ ਆਰੀਆ ਸਮਾਜੀ, ਮੇਰਾ ਰਿਸ਼ੀ स्वामी दयानंद है और मैं प्रचार करना आर्य समाज का, पर मैं मजबूर हाँ इन्ने लफ्ज कहण दे कि रूहे जमीन दे अगर कोई श्रेष्ठ अवतारी कला लेके आया है तो वह गुरु गोबिंद सिंह ने
ਦੀ ਬਾਚਾ ਦੀ ਭੂਮਿਕਾ ਵਿੱਚ ਉਹ ਸ਼ਬਦ ਲਿਖਦਾ ਹੈ ਕਿ ਕੁਦਰਤ ਦੀ ਜਦ ਸਾਰੀ ਸਿਆਣਪ ਇਕੱਠੀ ਹੋਈ, ਪਰਮਾਤਮਾ ਦੀ ਜਦ ਸਾਰੀ ਮਿਹਨਤ ਇਕੱਠੀ ਹੋਈ ਤੇ ਪਰਮਾਤਮਾ ਦੀ ਜਦ ਸਾਰੀ ਸ਼ਕਤੀ ਦਾ ਸੰਗ੍ਰਹਿ ਹੋਇਆ ਤੇ ਬਣੇ ਗੁਰੂ ਗੋਬਿੰਦ ਸਿੰਘ। ਉਹ ਇੰਝ ਕਹਿੰਦਾ ਹੇ ਈਸ਼ਵਰ, ਤੂੰ ਐਸਾ ਮਨੁੱਖ ਵੀ ਬਣਾ ਸਕਦਾ, ਐਸੇ ਮਨੁੱਖ ਦੀ ਘਾੜਤ ਵੀ ਘੜ ਸਕਦਾ ਹੈ ਜਿਹਦੀ ਤੁਲਨਾ ਕਿਸੇ ਨਾਲ ਨਾ ਦਿੱਤੀ ਜਾਏ। ਇਹ ਤੇਰੀ ਕਾਰੀਗਰੀ ਨੂੰ ਦਾਤ ਦੇਣੀ ਪਊਗੀ, ਤੇਰੀ ਸਿਆਣਪ ਨੂੰ ਦਾਤ ਦੇਣੀ ਪੈਂਦੀ ਹੈ, ਤੇਰੀ ਬਖਸ਼ਿਸ਼ ਨੂੰ ਦਾਤ ਦੇਣੀ ਪੈਂਦੀ। ਹੁਣ ਮੇਰੇ ਜਜ਼ਬੇ ਦੇ ਤਹਿਤ ਇਹ ਗੱਲਾਂ ਕਰ ਦੇਣੀਆਂ ਕੋਈ ਬਹੁਤ ਵੱਡੀ ਗੱਲ ਨਹੀਂ, ਪਰ ਉਹਨੇ ਦਲੀਲਾਂ ਦਿੱਤੀਆਂ। ਉਹ ਦਲੀਲਾਂ ਮੈਂ ਤੁਹਾਡੇ ਸਾਹਮਣੇ ਰੱਖਾਂ, ਕਿਸੇ ਸਿੱਖ ਵਿਦਵਾਨ ਦੇ ਦਿਮਾਗ 'ਚ ਨਹੀਂ ਆਈਆਂ। ਔਰ ਦਾਤ ਦੇਣੀ ਪਏਗੀ ਕਿ ਉਸਨੇ ਆਪਣੇ ਢੰਗ ਨਾਲ ਇਹ ਖੋਜ ਕੀਤੀ। ਉਹ ਕਹਿੰਦਾ ਜਦ ਮੈਂ ਰਾਮਾਇਣ ਦੀ ਜੰਗ ਵੇਖਣਾ, ਬਈ ਰਾਮਾਇਣ ਦੀ ਜੰਗ ਕਿਉਂ ਹੋਈ? ਕਹਿੰਦਾ ਕਾਰਨ ਨੇ 2 ਇਸਤਰੀਆਂ, ਹੋਰ ਕੁਝ ਨਹੀਂ। ਰਾਵਣ ਦੀ ਭੈਣ ਹੈ ਸਰੂਪਨਖਾ। ਸਰੂਪਨਖਾ ਦਾ ਮਤਲਬ ਹੈ ਜਿਹਦੇ ਨਕਸ਼ ਨਿਗਾਰ ਬਹੁਤ ਅੱਛੇ ਨੇ, ਸੁਭਾਅ ਦੇ ਮੁਤਾਬਕ ਤੇ ਸਰੀਰਕ ਕਿਰਿਆ ਦੇ ਮੁਤਾਬਕ ਪੁਰਾਣੇ ਸਮੇਂ 'ਚ ਨਾਮ ਦਿੱਤੇ ਜਾਂਦੇ ਸੀ। ਸਰੂਪਨਖਾ ਜਿਹਦੇ ਨਕਸ਼ ਨਿਗਾਰ ਬਹੁਤ ਅੱਛੇ ਸੀ। ਉਹਨੇ ਲਕਸ਼ਮਣ ਨੂੰ ਵੇਖਿਆ ਤੇ ਕਹਿਣ ਲੱਗੀ, ਲਕਸ਼ਮਣ ਤੂੰ ਮੇਰੇ ਨਾਲ ਵਿਆਹ ਕਰ ਲੈ। ਉਹਨਾਂ ਦਿਨਾਂ 'ਚ ਗੰਧਰਵ ਵਿਆਹ ਹੁੰਦੇ ਸਨ। ਸਵੈੰਬਰ, ਸਵੈੰਬਰ ਦੇ ਅਖਰੀ ਅਰਥ ਪਤਾ? ਸਵੈੰਬਰ ਆਪ ਵਰ ਚੁਣਨਾ, ਇਹਦਾ ਹੋਰ ਕੋਈ ਮਤਲਬ ਨਹੀਂ। ਸਵੈੰਬਰ, ਸਵੈਮ ਵਰ ਚੁਣਨਾ, ਆਪ ਵਰ ਚੁਣਨਾ, ਇਹਦੀ ਖੁੱਲ੍ਹ ਸੀ ਸਮਾਜ ਦੇ ਉਹਨਾਂ ਦੇ ਵਿੱਚ, ਹਿੰਦੁਸਤਾਨ ਵਿੱਚ। ਸਹਿਜੇ ਸਹਿਜੇ ਜੋ ਮਹਾਂਪੁਰਸ਼ਾਂ ਨੇ ਦੇਖਿਆ ਕਿ ਸਵੈਮ ਵਰ ਚੁਣਨ ਦੇ ਬੱਚੀ ਬੱਚਾ ਗਲਤੀ ਕਰ ਜਾਂਦੇ ਨੇ। ਕਿਉਂ? ਜਜ਼ਬੇ ਹੀ ਜਜ਼ਬੇ ਹੁੰਦੇ ਨੇ ਇਹਨਾਂ ਕੋਲ, ਜੋਸ਼ ਹੀ ਜੋਸ਼ ਹੁੰਦਾ ਹੈ, ਹੋਸ਼ ਤੇ ਹੁੰਦਾ ਹੈ। ਤਾਂ ਜੋਸ਼ ਦੇ ਤਹਿਤ ਭੁੱਲਾਂ ਹੋ ਜਾਂਦੀਆਂ, ਗਲਤੀਆਂ ਹੋ ਜਾਂਦੀਆਂ। ਇਸ ਵਾਸਤੇ ਜ਼ਿੰਦਗੀ ਦੀਆਂ ਠੋਕਰਾਂ ਖਾ ਕੇ ਜਿਨ੍ਹਾਂ ਕੋਲ ਤਜਰਬੇ ਜ਼ਿਆਦਾ ਨੇ, ਮਾਂ-ਬਾਪ ਚੋਣ ਕਰ, ਬਜ਼ੁਰਗ ਚੋਣ ਕਰ। ਇਹ ਪ੍ਰਥਾ ਭਾਰਤ ਵਾਸੀਆਂ ਨੇ ਬਣਾਈ ਕਿਉਂਕਿ ਉੱਥੇ ਜਵਾਨਾਂ ਕੋਲ ਨਿਰਾ ਹੀ ਜੋਸ਼ ਹੈ। तो स्वयंवर करीबन हिंदुस्तान की सभ्यता ते पूरा ना उतरे, आखिर इसमें तलांजलि देनी। लेकिन उस जमाने स्वयंवर की खुल सी ते स्वयंवर स्वयं विआह ते इतना हो जाता सी, एक दूजे के गले च माला पा देने, गल और कुछ नहीं। स्वयंवर वर हो, एक दूजे के वर की चुनौती हो। कहते ने माला ਸਰੂਪਨਖਾ लक्ष्मण के गल दे पाण लगी सी। लक्ष्मण एक पासे हो गया, कहता देवी गल सुन, मैं तां जिंदगी अणविआया रहन दा प्रण कीता, करण गृहस्थी बननी, तू मेरे भरा नाल गल कर सकदी। मजाक विच गए, हालांकि भरा तां विआया होया नाल सीफा, मजाक विच गल। किसी स्त्री नाल मजाक करना इत्थों अवगुण शुरू हो जाते। अवल मजाक किसी नाल भी करना, मजाक विच भी बंदा चोट ही पहुंचांदा, और की है। खैर मजाक होवे सिर्फ हासे नूं जन्म देण वास्ते ते गल समझ च आउंदी है। कई बंदे ऐसे ने सीधी चोट नहीं पहुंचा सकते, मजाक दे चोट पहुंचाते। तो मजाक विच बड़ी चोट कीती गई। ਸਰੂਪਨਖਾ राम कोल चली गई ते कहण लगी, तू मैनू विआह ले। राम कहण लगे, नहीं मैं ते गृहस्थ ही हाँ, मेरी पत्नी मेरे नाल है, तू मेरे भरा नाल गल कर। ਉਹ ਜਿਉਂ ਲਕਸ਼ਮਣ ਨਾਲ ਗੱਲ ਕਰਦੀ ਉਹਨੇ ਗੁੱਸੇ ਚ ਉਹਦੀ ਨੱਕ ਕੱਢ। ਹੁਣ ਇਹ ਕਿਹੜਾ ਸੰਤ ਬਣਾ ਹੈ ਕਿ ਕਿਸੇ ਇਸਤਰੀ ਦੀ ਨੱਕ ਕੱਟ ਦਿੱਤੀ ਜਾਏ? ਉਹ ਰੋਂਦੀ ਹੋਈ ਆਪਣੇ ਭਰਾ ਕੋਲ ਗਈ, ਬਈ ਇਹ ਹੋਇਆ ਮੇਰੇ ਨਾਲ। ਰਾਵਣ ਕਹਿੰਦਾ ਫਿਕਰ ਨਾ ਕਰ, ਇਹ ਤੇਰੀ ਨੱਕ ਨਹੀਂ ਕੱਟੀ, ਮੇਰੀ ਨੱਕ ਕੱਟੀ। ਆਮ ਬੰਦਾ ਹੁੰਦਾ ਉਹਨੇ ਵੀ ਗੁੱਸੇ ਚ ਆਣਾ ਸੀ, ਉਹ ਤੇ ਬਾਦਸ਼ਾਹ ਸੀ, ਉਹ ਤੇ ਰਾਜਾ ਸੀ। ਕਹਿੰਦਾ ਹੁਣ ਮੈਂ ਰਾਮ ਦੀ ਨੱਕ ਕੱਟਣੀ, तो किसी की पत्नी चुक के लियाना अगली दी नक कटनी गल नहीं। लाला दौलत राय कहते ने इस झगड़े की बुनियाद 2 इस्त्रियां ने, ਸਰੂਪਨਖਾ ते सीता, और कुछ। और पता कि उसने की दलीलां दित्तियां? वो कहंदा 4 वेदां दा पाठी रावण है, 4 वेदां दा पाठी राम, शिव जी दा उपासक रावण है, शिव जी दा उपासक राम। जिन्हों ने इतिहास पढ़े उन्होंने पढ़े। रामेश्वरम दे शिव जी की पूजा की थी राम, ते शिव जी इष्ट सी रावण दा। लाला दौलत राय कहना दोहां दा इष्ट इको है, दोवें 4 वेदां दे पाठी ने, दोहां दा धर्म एक, दोवें राजे ने,
ਜੰਗ ਦਾ ਕਾਰਨ, ਲੜਾਈ ਦਾ ਕਾਰਨ ਦੋ ਇਸਤਰੀਆਂ ਨੇ, ਹੋਰ ਕੁਛ ਨਹੀਂ। ਔਰ ਕਹਿੰਦਾ ਇਸੇ ਦੋ ਇਸਤਰੀਆਂ ਦੀ ਜੰਗ ਦੇ ਆਲੇ ਦੁਆਲੇ ਸਮੁੱਚੀ ਰਾਮਾਇਣ ਘੁੰਮਦੀ, ਸਮੁੱਚੇ ਰਾਮ ਦਾ ਜੀਵਨ ਘੁੰਮਦਾ। ਗੱਲ ਉਸਨੇ ਇੱਥੇ ਨੇ ਮੁਕਾਈ, ਜ਼ਰੂਰ ਪੜ੍ਹਨੀ। ਇਸ ਉਰਦੂ ਦੀ ਕਿਤਾਬ ਨੂੰ ਇੰਗਲੈਂਡ ਦੇ ਸਿੰਘਾਂ ਨੇ ਫਿਰ ਪੰਜਾਬੀ ਰੂਪ ਦੇ ਕੇ ਛਾਪਿਆ। ਕਿਤਾਬ ਦਾ ਨਾਮ ਹੈ ਸਵਾਨੇ ਉਮਰੀ ਗੁਰੂ ਗੋਬਿੰਦ ਸਿੰਘ, ਅਜ਼ ਕਲਮ ਲਾਲਾ ਦੌਲਤ ਰਾਏ। ਸਵਾਨੇ ਉਮਰੀ ਗੁਰੂ ਗੋਬਿੰਦ ਸਿੰਘ। ਔਰ ਜਿਸ ਦਿਨ ਇਹ ਕਿਤਾਬ ਮੈਨੂੰ ਲੱਭੀ, ਗਾਲਬਨ ਕੋਈ 9-10 ਸਾਲ ਪੁਰਾਣੀ ਗੱਲ ਹੈ, ਆਸ਼ਸ਼ ਕਰ ਉਠੀ ਮੇਰੀ ਆਤਮਾ ਕਿ ਇਸ ਢੰਗ ਨਾਲ ਵੀ ਲਿਖਿਆ ਜਾ ਸਕਦਾ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਚਿੱਤਰਨ ਇਸ ਢੰਗ ਨਾਲ ਵੀ ਕੀਤਾ ਜਾ ਸਕਦਾ ਹੈ। ਉਦੋਂ ਦਾਦ ਮੈਂ ਦਿੱਤੀ, ਮੈਂ ਕਿ ਠੀਕ ਹੈ, ਭਾਵੇਂ ਤੂੰ ਆਰੀਆ ਸਮਾਜ ਦਾ ਪ੍ਰਚਾਰਕ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਚਿੱਤਰਨ ਇਸ ਢੰਗ ਨਾਲ ਵੀ ਕੀਤਾ ਜਾ ਸਕਦਾ ਹੈ। ਉਦੋਂ ਦਾਦ ਮੈਂ ਦਿੱਤੀ, ਮੈਂ ਕਿ ਠੀਕ ਹੈ, ਭਾਵੇਂ ਤੂੰ ਆਰੀਆ ਸਮਾਜ ਦਾ ਪ੍ਰਚਾਰਕ ਹੈ, ਪਰ ਸਿੱਖ ਪ੍ਰਚਾਰਕ ਵੀ ਇਸ ਢੰਗ ਨਾਲ ਸੋਚ ਨਹੀਂ, ਵਿਚਾਰ ਨਹੀਂ ਸਕਦਾ। ਉਹ ਅੱਗੇ ਲਿਖਦਾ, ਕਹਿੰਦਾ ਜਦ ਮੈਂ ਮਹਾਭਾਰਤ ਦੀ ਜੰਗ ਦਾ ਅਧਿਐਨ ਕਰਦਾ, ਮਹਾਭਾਰਤ, ਤਾਂ ਉਸ ਜੰਗ ਦਾ ਕਾਰਨ ਵੀ ਇੱਕ ਇਸਤਰੀ, ਉਹ ਹੈ ਦ੍ਰੋਪਦੀ, ਹੋਰ ਕੁਛ ਨਹੀਂ, ਤੇ ਜੰਗ ਨਹੀਂ ਹੋਣੀ। ਉਹ ਉਦਾਹਰਣ ਦਿੰਦਾ, ਕਹਿੰਦਾ ਦ੍ਰੋਪਦੀ ਚਿੱਤਰਕਲਾ, ਸੰਗੀਤ ਕਲਾ ਤੇ ਕਵਿਤਾ ਦੀ ਕਲਾ ਦੇ ਮਾਹਿਰ ਸੀ, ਕਵੀ, ਕਵਿਤਰੀ ਵੀ ਸੀ, ਸੰਗੀਤਕਾਰ ਵੀ ਸੀ ਤੇ ਚਿੱਤਰਕਾਰ ਵੀ ਸੀ। ਤਿੰਨ ਗੱਲਾਂ ਇਹਦੇ ਕੋਲ ਸਨ ਸੁਭਾਅ। ਪਾਂਡਵਾਂ ਨੇ ਨਵਾਂ ਮਹਿਲ ਬਣਾਇਆ ਬੜਾ ਖੂਬਸੂਰਤ, ਤੇ ਦਾਵਤ ਦਿੱਤੀ ਕੌਰਵਾਂ ਨੂੰ ਵੀ ਤੁਸੀਂ ਸਾਡੇ ਘਰ ਆਓ ਤੇ ਭੋਜਨ ਛਕੋ। ਆਲੇ ਦੁਆਲੇ ਦੇ ਰਿਸ਼ੀ ਮੁਨੀ, ਜਾਗੀਰਦਾਰ, ਧਨਾੜ, ਰਾਜਕੁਮਾਰ, ਰਾਜੀਆਂ ਨੂੰ ਦਾਵਤ ਦਿੱਤੀ ਗਈ ਮਹਿਲ ਦੇ ਵਿੱਚ। ਦੁਰਯੋਧਨ ਵੀ ਬਣ ਠਣ ਕੇ ਆਇਆ, ਤੇ ਜਿਹੜੀ ਦ੍ਰੋਪਦੀ ਸੀ ਉਸਨੇ ਘਰ ਨੂੰ ਸਜਾਇਆ ਬੜਾ। ਜ਼ਮੀਨ ਦੇ ਉੱਤੇ ਇਸ ਢੰਗ ਦੇ ਰੰਗ ਬਿਖੇਰ ਦਿੱਤੇ ਹੈ, ਜ਼ਮੀਨ ਸਰੋਵਰ ਲੱਗਦੀ ਸੀ। ਅੱਗੇ ਬਣਿਆ ਹੋਇਆ ਸਰੋਵਰ ਸੀ, ਉਹਦੇ ਉੱਤੇ ਇਸ ਢੰਗ ਦਾ ਰੰਗ ਪਾ ਦਿੱਤਾ, ਉਹ ਜ਼ਮੀਨ ਲੱਗਿਆ। ਚਿੱਤਰਕਾਰ ਬੜੀ ਸੀ, ਪਾਣੀ ਦੇ ਬੇਲ ਬੂਟੇ ਬਣਾ ਦਿੱਤੇ ਤੇ ਜ਼ਮੀਨ ਦੇ ਉੱਤੇ ਸਰੋਵਰ ਬਣਾ ਦਿੱਤਾ। ਅੱਖਾਂ ਨੂੰ ਧੋਖਾ ਲੱਗਿਆ, ਇਸ ਢੰਗ ਦਾ ਬਣਾਇਆ। ਕਹਿੰਦੇ ਨੇ ਜਦੋਂ ਦੁਰਯੋਧਨ ਆਇਆ ਨਾ, ਤੇ ਰਸਤੇ 'ਚ ਪਾਣੀ ਦੇਖ ਕੇ, ਹੁਣ ਪਾਣੀ ਹੈ ਨਹੀਂ ਸੀ, ਰੰਗ ਸੀ, ਉਹਨੇ ਸੰਭਲ ਕੇ ਪੈਰ ਰੱਖੇ, ਤੇ ਜਿਉਂ ਦੇਖਦਾ ਪੈਰਾਂ ਨਾਲ ਰੰਗ ਲੱਗ ਗਿਆ ਤੇ ਸਰੋਵਰ ਨਹੀਂ ਹੈ, ਨਿਸ਼ਚਿੰਤ ਹੋ ਕੇ ਚੱਲੂਗਾ। ਅੱਗੇ ਪਾਣੀ ਦੇ ਤੇ ਰੰਗ ਦੇ ਬੇਲ ਬੂਟੇ ਬਣਾਏ ਗਏ, ਸਾਨੂੰ ਜ਼ਮੀਨ ਲੱਗ ਰਹੀ ਸੀ, ਜਿਉਂ ਉਸਨੇ ਪੈਰ ਰੱਖਿਆ ਤੇ ਡੁੱਬ ਗਿਆ। ਉਹ ਜਿਹੜੀ ਚਿੱਤਰਕਾਰੀ ਸਾਰੇ ਦਿਨ 'ਚ ਕੀਤੀ ਸੀ ਨਾ, ਉਹ ਸਾਰੀ ਖਰਾਬ ਹੋ। ਤੇ ਦ੍ਰੋਪਦੀ ਔਖੀ ਹੋ, ਉਹ ਕਹਿਣ ਲੱਗੀ ਅੰਧੇ ਦਾ ਅੰਧਾ ਹੀ। ਦੁਰਯੋਧਨ ਦਾ ਪਿਤਾ ਅੰਧਾ ਸੀ, ਧਰਤਰਾਸ਼ਟਰ, ਨੇਤਰਹੀਨ, ਅੰਧਾ। ਕਹਿਣ ਲੱਗੀ ਇਹ ਅੰਧੇ ਦਾ ਕੰਬਾ ਅੰਧਾ ਹੀ। ਇਹ ਬਚਨ ਚੋਟ ਕਰ ਕੌੜੇ, ਠੀਕ ਹੈ ਪਿਓ ਅੰਧਾ ਜ਼ਰੂਰ ਸੀ, ਪਰ ਗੱਲ ਇਤਨੀ ਕੁਰਕ ਸੀ, ਹਿਰਦੇ ਚੋਟ ਕਰ ਲਿਆ। ਦੁਰਯੋਧਨ ਨੇ ਉੱਥੇ ਭੋਜਨ ਨਹੀਂ ਛਕਿਆ, ਮਹਿਫਿਲ ਵਿੱਚ ਨਹੀਂ ਬੈਠਾ। ਕਹਿਣ ਲੱਗਾ ਦ੍ਰੋਪਦੀ ਮੈਂ ਹੁਣ ਤੈਨੂੰ ਦੱਸਾਂਗਾ ਕਿ ਅੰਧੇ ਦਾ ਅੰਧਾ ਕੀ ਕਰਦਾ। ਇੰਨੀ ਗੱਲ ਕਹਿ ਕੇ ਚਲਾ। ਕੁਛ ਮੁੱਦਤ ਬਾਅਦ ਉਹਨੇ ਪਾਂਡਵਾਂ ਨੂੰ ਜੂਆ ਖੇਡਣ ਤੇ ਮਜਬੂਰ ਕਰ ਦਿੱਤਾ। ਤੇ ਮੈਂ ਭਾਰਤ ਦੇ ਬ੍ਰਾਹਮਣਾਂ ਕੋਲ ਪੁੱਛਦਾ ਹੁੰਦਾ, ਬਾਹਰ ਵੀ ਕਦੀ ਕੋਈ ਹਿੰਦੂ ਜਗਤ ਦਾ ਆਲਮ ਮਿਲ ਜਾਏ, ਜ਼ਰੂਰ ਪੁੱਛੀਦਾ ਹੈ ਵੀ ਤੁਸੀਂ ਕਹਿੰਦੇ ਹੋ ਯੁਧਿਸ਼ਟਰ ਹੈ ਧਰਮ ਪੁੱਤਰ, ਤੇ ਤੁਹਾਡਾ ਧਰਮ ਪੁੱਤਰ ਤੇ ਜੂਆ ਪਿਆ ਖੇਡਦਾ, ਪਤਾ ਕੀ ਜਵਾਬ ਦੇਣਾ? ਉੱਥੇ ਜੀ ਦੁਰਯੋਧਨ ਨੇ ਮਜਬੂਰ ਕੀਤਾ ਤਾਂ ਜੂਆ ਖੇਡਣਾ ਥੋੜੀ ਫਿਰ। ਤੇ ਮੈਂ ਦੇਖਾਂ ਤੇ ਕੋਈ ਵੀ ਕਹਿ ਸਕਦਾ ਮੈਂ ਪੀਣੀ ਥੋੜੀ ਸੀ, ਅਗਲੇ ਨੇ ਮਜਬੂਰ ਕੀਤਾ ਤਾਂ ਪੀ ਲਈ। ਮੈਂ ਕਤਲ ਥੋੜੀ ਕਰਨਾ ਸੀ, ਅਗਲੇ ਨੇ ਮਜਬੂਰ ਕੀਤਾ ਤਾਂ ਕਤਲ ਕਰ ਛੱਡਿਆ। ਨਹੀਂ, ਇਹ ਤੇ ਹੁਜਤਾਂ ਨੇ, ਇਹ ਤੇ ਗੱਲਾਂ। ਜਿਹਨੇ ਨਹੀਂ ਜੂਆ ਖੇਡਣਾ, ਦੁਨੀਆ ਦੀ ਕੋਈ ਤਾਕਤ ਉਸਨੂੰ ਜੁਆਰੀ ਨਹੀਂ ਬਣਾ ਸਕਦੀ। ਜਿਸਨੇ ਨਹੀਂ ਸ਼ਰਾਬ ਪੀਣੀ, ਖਿਮਾ ਕਰਨੀ, ਦੁਨੀਆ ਦੀ ਕੋਈ ਤਾਕਤ ਉਸਨੂੰ ਸ਼ਰਾਬੀ ਨਹੀਂ ਬਣਾ ਸਕਦੀ। ਖੁਦ ਅੰਦਰ ਜੂਏ ਖੇਡਣ ਦੀ ਜ਼ਰੂਰ ਭਾਵਨਾ ਹੋਵੇ। ਜਦ ਇਤਨੀ ਗੱਲ ਮੈਂ ਕਹਿਣਾ ਤੇ ਕੌੜੀ ਬਹੁਤ ਲੱਗਦੀ ਉਹਨਾਂ ਨੂੰ। ਕਹਿੰਦੇ ਸਿੱਖ ਪ੍ਰਚਾਰਕ ਇਸ ਤਰ੍ਹਾਂ ਬੋਲਦੇ ਨੇ। ਮੈਂ ਕਹਿੰਦੀ ਤੂੰ ਜਵਾਬ ਦੇ, ਅਸੀਂ ਵਾਪਸ ਲੈ ਲੈਨੇ ਆਪਣੇ ਸ਼ਬਦ, ਬਚਨ ਵਾਪਸ ਲੈ ਲਓ। ਤੂੰ ਇਸਦਾ ਜਵਾਬ ਦੇ ਕਿ ਸੰਤ ਜੂਆ ਖੇਡਦਾ, ਧਰਮ ਪੁੱਤਰ ਜੂਆ ਖੇਡਦਾ। ਤੇ ਜੇ ਧਰਮ ਪੁੱਤਰ ਜੂਆ ਖੇਡਦਾ ਹੋਇਆ ਤਾਂ ਅਧਰਮੀ ਕੀ ਕਰਦੇ ਹੋਣ?
ਖੈਰ ਜੂਆ ਖੇਡੇ। ਜੂਏ ਦੇ ਵਿੱਚ ਉਹਨੇ ਧਨ ਹਾਰੇ ਕਿ ਜਦ ਸਾਰਾ ਧਨ ਹਾਰ ਗਿਆ ਫਿਰ ਰਾਜ ਪਾਠ ਹਾਰਿਆ। ਜਦ ਰਾਜ ਪਾਠ ਹਾਰ ਗਿਆ ਤੇ ਫਿਰ ਮਹਿਲ ਹਾਰ ਗਿਆ ਜਿਹੜਾ ਨਵਾਂ ਬਣਾਇਆ ਸੀ। ਤੇ ਜਦ ਮਹਿਲ ਹਾਰ ਗਿਆ ਤੇ ਤਨ ਦੇ ਗਹਿਣੇ ਹਾਰ ਗਏ ਜਿਹੜੇ ਪਹਿਨੇ ਹੋਏ ਸਨ ਸਾਰੇ। ਸਿਰ ਦਾ ਤਾਜ ਹਾਰ ਗਿਆ। ਸਭ ਕੁਝ ਜਦ ਹਾਰ ਗਿਆ ਤੇ ਉੱਠ ਕੇ ਜਾਣ ਲੱਗੇ। ਦੁਰਯੋਧਨ ਨੇ ਬਾਂਹ ਪਕੜੀ, ਕਹਿੰਦਾ ਨਹੀਂ ਕਿੱਥੇ ਜਾਣਾ, ਹੋਰ ਦਾਅ ਤੇ ਲਾ। ਯੁਧਿਸ਼ਠਿਰ ਕਹਿੰਦਾ ਮੇਰੇ ਕੋਲ ਹੁਣ ਹੋਰ ਕੁਝ ਹੈ ਨਹੀਂ। ਦੁਰਯੋਧਨ ਕਹਿੰਦਾ ਇੱਕ ਕੀਮਤੀ ਚੀਜ਼ ਤੇ ਹੈ, ਉਹ ਤੇ ਤੂੰ ਦਾਅ ਤੇ ਲਾਈ ਨਹੀਂ। ਉਹ ਕੀ? ਦ੍ਰੋਪਦੀ। ਉਹਨੂੰ ਵੀ ਉਹ ਦ੍ਰੋਪਦੀ ਵੀ ਇੱਕ ਚੀਜ਼ ਹੈ ਕਿ ਜਿੱਤੀ ਜਾ ਸਕਦੀ ਹੈ, ਹਾਰੀ ਜਾ ਸਕਦੀ, ਖਰੀਦੀ ਜਾ ਸਕਦੀ ਹੈ, ਵੇਚੀ ਜਾ ਸਕਦੀ ਹੈ। ਇਹ ਧਰਮ ਪੁੱਤਰ ਦੀ ਦ੍ਰਿਸ਼ਟੀ ਹੈ, ਇਹ ਧਰਮ ਪੁੱਤਰ ਦੀ ਨਜ਼ਰ ਹੈ। ਪ੍ਰਾਚੀਨ ਸਮੇਂ ਤੋਂ ਇਸਤਰੀ ਜਗਤ ਨਾਲ ਕੋਈ ਬਹੁਤਾ ਇਨਸਾਫ ਨਹੀਂ ਹੋਇਆ। ਤੇ ਜਿਸ ਢੰਗ ਦੀ ਬਗਾਵਤ ਇਸਤਰੀ ਨੇ ਯੂਰਪ ਦੀ ਦੁਨੀਆ 'ਚ ਕੀਤੀ ਉਹ ਵੀ ਕੋਈ ਠੀਕ ਨਹੀਂ। ਇਨਸਾਫ ਤੇ ਨਹੀਂ ਹੋਇਆ ਕਿਉਂਕਿ ਸਮੁੱਚੀ ਦੁਨੀਆ ਵਿੱਚ ਵੱਖ-ਵੱਖ ਬਾਜ਼ਾਰ ਹੁੰਦੇ ਸਨ। ਇਹ ਕੱਪੜੇ ਦਾ ਬਾਜ਼ਾਰ ਹੈ, ਇਹ ਸਰਾਫਾ ਬਾਜ਼ਾਰ ਹੈ, ਇਹ ਲੋਹੇ ਦਾ ਬਾਜ਼ਾਰ ਹੈ, ਇਹ ਇਸਤਰੀਆਂ ਦਾ ਬਾਜ਼ਾਰ ਹੈ। ਸਮੁੱਚੀ ਦੁਨੀਆ ਜਿੱਥੇ ਲੋਹਾ ਖਰੀਦਿਆ ਜਾਂਦਾ ਸੀ, ਵੇਚਿਆ ਜਾਂਦਾ ਸੀ, ਸੋਨਾ ਖਰੀਦਿਆ ਜਾਂਦਾ ਸੀ, ਵੇਚਿਆ ਜਾਂਦਾ ਸੀ, ਇਸਤਰੀ ਖਰੀਦੀ ਜਾਂਦੀ ਸੀ, ਵੇਚੀ ਜਾਂਦੀ ਸੀ। ਔਰ ਜੇ ਇਸਤਰੀ ਜੂਏ ਵਿੱਚ ਹਾਰ ਦਿੱਤੀ ਜਾਏ तो ये धन है और की एक चीज है जितनी जा सकती, खरीदी जा सकती, एक तो ज्यादा और की। मनुख की मनोवृत्ति आदि काल तो ऐसी रही कि आम मनुखों का तो कहना ही छो धर्म पुत्र युधिष्ठिर धर्म पुत्र जूए दे द्रौपदी भी हारे। ते जब द्रौपदी नूं हारिया ते उदों सही मैनिया च दुर्योधन ने अपनी जित महसूस की। उन्हें दुशासन नूं आवाज मारी कि उसनों केसां तो पकड़ के थे खिंच के लिया जो मैनू कहंदी सी अंधे दा अंधा। उन्होंने मैं दसा अंधे दा अंधा की करता है। वो केसां तो पकड़ के खिंच के लिया। भाई साहब भाई गुरदास जी ने लिखा सा मथे वाल दरोगता केसां नूं खिंच के लिया, केसां नाल पकड़ के घसीट के सभा विच लियांदी। और सभा की रूपरेखा भी मैं थोड़े सामने रखा, हैरान रह जाओगे। उस सभा में कर्ण बैठा है, भीषण पितामह बैठा है, द्रोणाचार्य बैठा है, वक्त के पंडित बैठे ने, वक्त के गुरु बैठे, वक्त के संत बैठे उस सभा। कि जब दुर्योधन ने दुशासन नूं कहा कि इसनों बड़ी महफिल विच न गंदा तां वो वेखदी है पहले अपने पांडवों की तरफ पई मेरी हिफाजत करनगे, पर नहीं वो सिर ढा के बैठे से। फिर देखदी है भीषम पितामह की तरफ भाई अजोके समय का सब तो बड़ा संत है, ये इतना जुल्म बर्दाश्त नहीं होने। सिर्फ 2-4 मिनट में खड़े हो गए, पर उत्थे भीषम पितामह भी नहीं बोले, सिर ढा के बैठा नहीं बोले। फिर सोचती है गुरु बैठा, द्रोणाचार्य गुरु बैठे, ये अनर्थ नहीं होने देगा। पर ज्यों देखती है तो गुरु ने भी सिर नहीं मां कर सकता। ਹੁਣ ਤੁਸੀਂ ਖੁਦ ਅੰਦਾਜ਼ਾ ਲਗਾਓ, ਇੱਕ ਨਿੱਕੇ ਜਿਹਾ ਜ਼ੁਲਮ ਦੇ ਖਿਲਾਫ ਗੁਰੂ ਨਹੀਂ ਬੋਲ ਸਕਦਾ, ਸੰਤ ਨਹੀਂ ਬੋਲ ਸਕਦਾ, ਤੇ ਆਮ ਦੁਨੀਆ ਦੀ ਕੀ ਹਾਲਤ ਹੋਵੇ। ਔਰ ਭਾਰਤ ਨੂੰ ਸ਼ੇਰ ਬਣਾਇਆ ਜਿਸ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਉਸਦਾ ਧੰਨਵਾਦ ਨੇ, ਜਿਹਨੂੰ ਬੋਲਣ ਦੀ ਜਾਚ ਆ ਗਈ ਹੈ ਜ਼ਾਲਮ ਦੇ ਸਾਹਮਣੇ, ਦੁਰਾਚਾਰੀ ਦੇ ਸਾਹਮਣੇ, ਠੱਗ ਦੇ ਸਾਹਮਣੇ, ਔਰੰਗਜ਼ੇਬ ਨਾਲ ਵੀ ਮੱਥਾ ਮਾਰਨ ਦੀ ਜਾਚ ਆ ਗਈ। ਐਸੇ ਸੂਰਬੀਰ ਵੇਸ਼ ਦੇ ਪੈਦਾ ਕਰ ਦਿੱਤੇ। लाला दौलत राय लिखते हैं कि यह जंग हुई एक स्त्री के घर। श्री कृष्ण ने बचाया उस वक्त द्रौपदी का दामन पकड़े और अनर्थ नहीं होने देता। लेकिन इतनी गल तो मननी पेगी कि इतना बड़ा युद्ध होया एक स्त्री के घर। द्रौपदी दोहां दा गुरु एक है, जिहड़ा गुरु पांडवां दा ओही कौरवां दा, दोहां दा मजहब इक्को है, दोवें सनातनी मत के पुजारी है, दोहां दा गुरु एक है, दोवें राजे ने, दोहां दे अंदर होर कोई मतभेद नहीं, एक स्त्री तो झगड़ा खड़ा है। लाला दौलत राय कहना जब मैं आमला गुरु गोबिंद सिंह जी से सोचदा कि क्यों झगड़े, क्यों तलवार चुको, क्यों बंदूक नाल गल करदे ने, क्यों तोपां अगे धीरे दित्ती, क्यों भगतां नूं सिपाही बना छड़िया। कहंदा जद मैं सोचदा इस ढंग नाल
ਕਾਰਨ ਕੀ? ਕਹਿੰਦਾ ਕਾਰਨ ਕੋਈ ਇਸਤਰੀ ਤੇ ਦਿਖਾਈ ਦਿੰਦੀ ਹੈ। ਫਿਰ ਹਿੰਦੁਸਤਾਨ ਦੇ ਰਿਸ਼ੀ ਮੁਨੀ ਲਿਖਦੇ ਨੇ ਕਿ ਜ਼ਰ ਜ਼ਮੀਨ ਜ਼ੋਰੂ ਹੀ ਜੰਗ ਦਾ ਕਾਰਨ ਹੋ ਸਕਦੇ ਨੇ, ਹੋਰ ਨਹੀਂ। ਜ਼ਰ तो इत्थे कारण धन भी नहीं है, कारण जमीन भी नहीं है, कारण स्त्री भी नहीं। फिर लाला दौलत राय कहते एक पासे हिंदुस्तान दा बादशाह ते एक पासे फकीर जिसदे कोल कुछ भी नहीं। इहदे कोल इक्को लंबी चौड़ी सेना है, एक कोल गिणती दे सिपाही ने, गिणती दे सिंह ने, एक दे खजाने धन नाल भरे पए ने ते एक दे ਸਿੰਘਾਂ कोल पेट भरने वास्ते रोटियां भी कोई नहीं, भुखे ने। और भुखे ने गुरु गोबिंद सिंह जी ने खुद कबूल है, पुरुष ने किकारे कुनद चहल नर के बेलग बरायत बरो बेखबर। मेरे 40 भुखे सिंह की करन, तू इतनी लखां दी सेना ले आया। मेरे भुखे से लड़े ने सूरबीरां दी तरह। लाला दौलत राय कहने ने एक पासे एक फकीर है, एक पासे एक बादशाह है, एक दे खजाने भरे पए ने, एक दे ਸਿੰਘਾਂ वास्ते भी रोटी कोई नहीं। जंग का कारण की है? स्त्री, जमीन या जर धन? कहंदा नहीं, जंग का कारण सी मजलूमां दी रखिया, देश की रखिया, धर्म की रखिया। कहंदा धर्म की खातिर, देश की खातिर ते देश की सभ्यता की खातिर भी लड़ाई हो सकती है। कहता रूहे जमीन दे पहला ही सूरमा मिलता है, और कोई नहीं। लाला दौलत राय एक तरह का महापुरुष ये पहला ही मिलता है जो लड़िया सिर्फ दूजियां वास्ते। रुखां तले रात कट के लोगां वास्ते महलां दे सुपने देखता है, अपने बच्चे कुहा के लोगां दे बच्चे बचा, खुद यतीम बन के दूजियां नूं यतीमी दी हालत तो बचाया। लाला दौलत राय इत्थे स्पष्ट रूप विच कहने कि अवतारी जगत दे विच गुरु गोबिंद सिंह जी महाराज का मुकाबला नहीं किया जा सकता। ते हुण एक मुस्लिम शायर की गल कह के मैं समाप्ति करा कि मुस्लिम शायर है अला यार खां योगी। इसने 2 किताबां लिखियां ने, गंजे शहीदान, शहीदाने वफा, और ये दोवें गुरुद्वारा श्रोमणी प्रबंधक कमेटी ने छाप दित्तियां। दोवें उर्दू दे ने, पर एक पंजाबी लिपि विच छापियां गईयां क्योंकि उर्दू दे पढ़न वाले घट रहे। उत्थे अला यार खां जोगी लिखदा है, इंसाफ करे जी में जमाना तो यकीन। कहंदा दुनिया दे आलम विद्वान बैठते जे गुरु गोबिंद सिंह जी महाराज नूं इंसाफ पसंदी दी दृष्टि नाल वेखण, नहीं वेखिया किसी ने। बड़े बड़े महात्मा लोगों ने नहीं वेखिया, आम बंदियां दे ते कहना ही। अला यार खां कहंदे अगर इंसाफ की दृष्टि दे नाल कोई वेखे, इंसाफ करे जी में जमाना तो यकीन है, कह दे गुरु गोबिंद का सानी ही नहीं। फिर गुरु गोबिंद सिंह का कोई सानी नहीं, कोई मुकाबला नहीं। पर इत्थे सवाल खड़ा किया जा सकता है, तू मुस्लिम, तू मुसलमान अला यार खां, ते तू गुरु गोबिंद सिंह बारे ऐसा लिखदा, किधरे खुशामद ते नहीं कर रहे, लोभ वस होके ते नहीं कह रहे, या डर के ते नहीं कह रहा। पता है इसकी अगली नज़म की है, गंजे शहीदां दी। कहंदा अल्लाह की सौगंध है, नानक की कसम है, कसम चुक रहा। अल्लाह की सौगंध है, नानक की कसम है, जितनी भी हो गोविंद की तारीफ वो कम है। हर चंद मेरे हाथ में पुरजोर कलम है, सतगुर के लिखूं वसफ कहां तावे रकम है। कहंदा हाथ विच शायर दी कलम है, पर गुरु गोबिंद सिंह जी की कथा लिखा कलम टुट जाए, कुछ मैं लिख नहीं सकता। और इस सच्चाई दे उत्ते बोल पूरे उतरदे ने कि जगत दे आलमा ने इंसाफ पसंदी की दृष्टि के नाल गुरु गोबिंद सिंह जी नहीं देखा, उस महान सूर्य सतगुरु को नहीं देखा जिसने जीवन का ढंग दसिया भी जीवन है तो किस ढंग नाल जीना, मरना है तो किस ढंग नाल मरना है, अणख किसनों कहने ना, वैर किसनों कहने ना, भारत वासियों के अंदर पहुंची। अला यार खां कहते ने अगर कोई इंसाफ करेगा तो इस नतीजे पे पहुंचेगा
एक आंख से क्या बुलबुला पुल बहर को देखे, सागर को या मझधार को या लहर को देखे। ਗੁਰੂ ਗੋਬਿੰਦ ਸਿੰਘ ਜੀ ਦਾ ਜੀਵਨ ਸਾਗਰ ਦੀ ਤਰ੍ਹਾਂ, ਲਹਿਰਾਂ ਦਾ ਜ਼ਿਕਰ ਕਰੀਏ, ਕਿਨਾਰਿਆਂ ਦਾ ਜ਼ਿਕਰ ਕਰੀਏ, ਗਹਿਰਾਈ ਦਾ ਜ਼ਿਕਰ ਕਰੀਏ। ਸ਼ਾਦ ਮੁਹੰਮਦ ਲਤੀਫ ਕਹਿੰਦਾ ਮੈਂ ਲਿਖਣ ਲੱਗਾ ਸੀ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ, ਹੁਣ ਨਹੀਂ ਲਿਖਣੀ। ਬਈ ਕਿਉਂ? ਕਹਿੰਦੇ ਨੇ ਮੈਂ ਲਿਖਣ ਲੱਗਾ ਸੀ ਇੱਕ ਬਾਦਸ਼ਾਹ ਦੀ ਜੀਵਨ ਕਥਾ, ਜੋ ਬੈਠਾ ਸਿੰਘਾਸਣ ਤੇ ਚੌਰ ਹੁੰਦੀ ਪਈ ਹੈ, ਲੋਕੀ ਨਜ਼ਰਾਨੇ ਰੱਖਦੇ ਪਏ ਨੇ। ਇੱਕ ਬਾਦਸ਼ਾਹ ਦੀ ਗੱਲ ਲਿਖਣ ਲੱਗਾ ਸੀ, ਪਰ ਮੈਂ ਕੀ ਵੇਖਦਾ, ਹੱਥ ਦੇ ਵਿੱਚ ਕਲਮ ਹੈ, ਜਮਨਾ ਦਾ ਕਿਨਾਰਾ ਹੈ, ਕੌਂਸੇ ਦੀ ਧਰਤੀ ਹੈ, ਬਹੁਤ ਗਹਿਰੀਆਂ ਸੋਚਾਂ ਵਿੱਚ ਕੋਈ ਬਾਦਸ਼ਾਹ ਡੁੱਬਿਆ ਹੋਇਆ ਹੈ, ਕੁਝ ਲਿਖਦਾ ਪਿਆ ਹੈ। ਉਦੋਂ ਪ੍ਰਤੀਤ ਹੋਇਆ ਕਿ ਕੋਈ ਕਵੀ ਹੈ, ਇੱਥੇ ਕੋਈ ਸ਼ਾਇਰ ਹੈ। ਫਿਰ ਕਹਿੰਦੇ ਨੇ ਮੈਂ ਦੇਖਿਆ ਕਿ ਹੱਥ ਦੇ ਵਿੱਚ ਮਾਲਾ ਹੈ, ਰਸਨਾ ਤੇ ਧੁਨ ਅੱਲਾ ਦੀ ਹੈ, ਪ੍ਰਮਾਤਮਾ ਦੀ ਹੈ। ਉਦੋਂ ਪ੍ਰਤੀਤ ਹੋਇਆ ਕੋਈ ਜੋਗੀ ਹੈ, ਕੋਈ ਸੰਤ ਹੈ, ਕੋਈ ਅਭਿਆਸੀ ਹੈ। ਕਹਿੰਦੇ ਮੈਦਾਨ ਜੰਗ 'ਚ ਮੈਂ ਤਲਵਾਰ ਚਲਾਉਂਦਾ ਹੋਇਆ ਵੇਖਿਆ, ਉਦੋਂ ਪ੍ਰਤੀਤ ਹੋਇਆ ਕੋਈ ਸਿਪਾਹੀ ਹੈ। ਤੇ ਫਿਰ ਮੈਂ ਦੇਖਿਆ ਬੜਾ ਧਨ ਲੁਟਾਉਂਦਾ ਹੋਇਆ, ਉਦੋਂ ਪ੍ਰਤੀਤ ਹੋਇਆ ਕੋਈ ਦਾਨੀ ਹੈ, ਕੋਈ ਦਾਤਾ ਹੈ। ਤੇ ਮੈਂ ਦੇਖਿਆ ਪੰਜਾਂ ਦੇ ਅੱਗੋਂ ਹੱਥ ਜੋੜ ਕੇ ਅੰਮ੍ਰਿਤ ਪਿਆ ਮੰਗਦਾ ਸੀ, ਉਦੋਂ ਪ੍ਰਤੀਤ ਹੋਇਆ ਕੋਈ ਮੰਗਤਾ ਹੈ, ਕੋਈ ਭਿਖਾਰੀ ਹੈ। ਕਹਿੰਦਾ ਕਿਸ ਦਾ ਲਿਖਾਂ, ਕਿਸ ਰੂਪ ਦੀ ਕਥਾ ਲਿਖਾਂ, ਮੰਗਤੇ ਦੀ, ਬਾਦਸ਼ਾਹ ਦੀ, ਸੂਰਮੇ ਦੀ, ਕਵੀ ਦੀ, ਸੰਤ ਦੀ ਜਾਂ ਸੰਸਾਰੀ ਦੀ, ਦਾਨੀ ਦੀ, ਕਿਸ ਦੀ ਕਥਾ ਲਿਖਾਂ। ਅਨੇਕਾਂ ਰੂਪ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ। ਭਾਈ ਸਾਹਿਬ ਭਾਈ ਨੰਦ ਲਾਲ ਸਾਹਿਬ ਕਹਿੰਦੇ ਨੇ ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼। ਗੁਰੂ ਗੋਬਿੰਦ ਸਿੰਘ ਜੋ ਬਾਦਸ਼ਾਹ ਹੁੰਦੇ ਨੇ ਉਹ ਦਰਵੇਸ਼ ਨਹੀਂ ਆਉਂਦੇ, ਜੋ ਦਰਵੇਸ਼ ਹੁੰਦੇ ਨੇ ਉਹ ਬਾਦਸ਼ਾਹ ਨਹੀਂ ਆਉਂਦੇ। ਨੰਦ ਲਾਲ ਕਹਿੰਦੇ ਪਹਿਲੀ ਦਫਾ ਦੁਨੀਆ ਤੇ ਉਹ ਬੰਦਾ ਆਇਆ ਜੋ ਬਾਦਸ਼ਾਹ ਵੀ ਹੈ ਤੇ ਦਰਵੇਸ਼ ਵੀ। ਔਰ ਲਾਲਾ ਦੌਲਤ ਰਾਏ ਕਹਿੰਦੇ ਅਵਤਾਰੀ ਦੁਨੀਆ ਦੇ ਪਹਿਲੀ ਦਫਾ ਐਸਾ ਮਨੁੱਖ ਆਇਆ ਜਿਹਦੇ ਆਲੇ ਦੁਆਲੇ ਬਾਕੀ ਦੇ ਅਵਤਾਰਾਂ ਦੀ ਪਰਿਕਰਮਾ ਕਰਾਈ ਜਾ ਸਕਦੀ। ਤੇ ਲਾਲਾ ਦੌਲਤ ਰਾਏ ਦੇ ਬੋਲ ਤੇ ਲਾਲਾ ਦੌਲਤ ਰਾਏ ਦੀਆਂ ਲਿਖਾਂ ਅਲਾ ਯਾਰ ਖਾਂ ਤੇ ਦੌਲਤ ਰਾਏ ਨੂੰ ਸਾਹਮਣੇ ਰੱਖ ਕੇ ਮੈਂ ਸਾਰੀਆਂ ਵਿਚਾਰਾਂ ਤੁਹਾਡੇ ਸਾਹਮਣੇ ਰੱਖੀਆਂ। ਸਿੱਖ ਜਗਤ ਤੇ ਇਤਿਹਾਸਕਾਰਾਂ ਨੇ ਤੇ ਬਹੁਤ ਕੁਝ ਲਿਖਿਆ, ਉਹਨਾਂ ਦੀ ਕਲਮ ਤੋਂ ਕੁਰਬਾਨ ਜਾਈਏ, ਉਹਨਾਂ ਦੇ ਦਿਮਾਗ ਤੋਂ ਕੁਰਬਾਨ ਜਾਈਏ। ਪਰ ਮੈਂ ਅਰਜ਼ ਕਰਦਾ ਪਿਆ ਅਨਮਤੀਆਂ ਨੇ ਵੀ ਸੱਚਾਈ ਤੋਂ ਕਬੂਲਿਆ, ਅਨਮਤੀਆਂ ਨੇ ਵੀ ਇਸ ਗੱਲ ਨੂੰ ਕਬੂਲਿਆ। ਔਰ ਇਹ ਰਾਧਾ ਸਵਾਮੀ ਔਰ ਇਸ ਤਰ੍ਹਾਂ ਦੇ ਹੋਰ ਬੰਦੇ ਪਤਾ ਅੱਜਕੱਲ ਕੀ ਪੈ ਕਹਿੰਦੇ ਨੇ, ਤੀਰ ਤਲਵਾਰ ਚਲਾਉਣ ਵਾਲੇ ਗੁਰੂ ਨਹੀਂ ਹੋਇਆ ਕਰ, ਇੰਜ ਪੈ ਕਹਿੰਦੇ ਨੇ ਪੰਜਾਬ ਦੇ ਭੋਲੇ ਭਾਲੇ ਸਿੰਘ ਲਪੇਟ ਦੇ ਚਾਹ। ਹਕੂਮਤ ਦੇ ਕੁਝ ਪਿੱਠੂ ਵੀ ਐਸਾ ਕਹਿੰਦੇ ਜੋ ਤੋਪ ਤੇ ਬੰਦੂਕ ਦੀ ਗੱਲ ਕਰੇ ਉਹ ਸੰਤ ਨਹੀਂ ਹੋਇਆ ਕਰ। ਉਹ ਤੇ ਇੱਕ ਸਿਪਾਹੀ ਹੈ, ਠੀਕ ਹੈ, ਮਹਾਰਾਣਾ ਪ੍ਰਤਾਪ ਦਾ ਦਰਜਾ ਦਿੱਤਾ ਜਾ ਸਕਦਾ, ਪਰ ਮੈਂ ਇਤਨੀ ਅਰਜ਼ ਕਰਾਂ ਜੋ ਹਿੰਦੁਸਤਾਨ ਵਿੱਚ ਮਹਾਰਾਣਾ ਪ੍ਰਤਾਪ ਨੂੰ ਦਰਜਾ ਦਿੱਤਾ ਗਿਆ ਹੈ, ਜੋ ਸ਼ਿਵਾਜੀ ਮਰਾਠੇ ਨੂੰ ਦਰਜਾ ਦਿੱਤਾ ਗਿਆ, ਉਤਨਾ ਦਰਜਾ ਵੀ ਗੁਰੂ ਗੋਬਿੰਦ ਸਿੰਘ ਜੀ ਨੂੰ ਨਹੀਂ ਦਿੱਤਾ ਗਿਆ। ਇਹ ਵੀ ਮੈਂ ਅਰਜ਼ ਕਰਦਾ, ਉਤਨਾ ਵੀ ਨਹੀਂ, ਉਤਨੀ ਗੱਲ ਨਹੀਂ ਕੋਈ। ਇਤਨੀ ਵੱਡੀ ਬੇਇਨਸਾਫੀ ਉਸ ਮਹਾਬਲੀ ਸੂਰਮੇ ਨਾਲ ਹੈ ਜਿਸਨੇ ਦੇਸ਼ ਤੇ ਦੇਸ਼ ਦੀ ਸੰਸਕ੍ਰਿਤੀ ਦੀ ਖਾਤਰ ਆਪਣਾ ਸਭ ਕੁਝ ਕੁਰਬਾਨ ਕੀਤਾ, ਆਪਣਾ ਸਭ ਕੁਝ ਨਿਛਾਵਰ ਕੀਤਾ। ਭਗਤ ਕਬੀਰ ਦੀ ਇੱਕ ਪੰਕਤੀ ਨੂੰ ਆਧਾਰ ਬਣਾ ਕੇ ਮੈਂ ਵਿਚਾਰਾਂ ਤੁਹਾਡੇ ਸਾਹਮਣੇ ਰੱਖੀਆਂ। ਆਪ ਤੇ ਜਬਾਏ ਪ੍ਰਿਥਵੀ ਆਕਾਸ਼ਾ, ਧਰਤੀ ਤੋਂ ਨਿਰਮਾਣ